ਗੁਰਬਖਸ਼ ਸਿੰਘ ਦੀ ਕਹਾਣੀ ਕੇਰੂ 10 ਨੰਬਰੀਆ ਦਾ ਬਾਕੀ ਦਾ ਭਾਗ ਮਲਕਾ ਮੈਂ ਕੋਈ ਵੇਖੀ ਨਹੀਂ ਪਰ ਇੱਕ ਮਲਕਾ ਦਾ ਸੁਪਨਾ ਮੈਨੂੰ ਕਦੇ-ਕਦੇ ਆਉਂਦਾ ਸੀ ਕੱਪੜੇ ਉਹਦੇ ਗਲ ਵੱਖਰੇ ਹੁੰਦੇ ਸਨ ਪਰ ਚਿਹਰਾ ਮੋਰਾਏ ਦੇ ਵਰਗਾ ਹੀ ਹੁੰਦਾ ਸੀ ਮੈਂ ਹੌਸਲਾ ਕਰਕੇ ਬੋਲਿਆ ਹਾਂ ਨੈਤੀ ਇੱਕ ਵਾਰ ਨਹੀਂ 20 ਵਾਰੀ ਮੇਰੇ ਵਿਆਹ ਦੀ ਗੱਲ ਹੋਈ ਤੇ ਮੁੱਕੀ ਖੇ ਭਾਵੇਂ ਮੈਂ ਕਿਸੇ ਇਹੋ ਜੀ ਕੁੜੀ ਨਾਲ ਖਾ ਲਈ ਹੋਵੇ ਪਰ ਵਿਆਹ ਮੈਂ ਉਹਦੇ ਨਾਲ ਕਰ ਸਕਦਾ ਦੀ ਅੱਖ ਚੱਕ ਭਰ ਕੇ ਮੈਂ ਤੱਕ ਨਾ ਸਕਾਂ ਤੇ ਕੀ ਮੈਂ ਤੇਰੇ ਇਸ ਮੇਚੇ ਤੇ ਪੂਰੀ ਉਤਰਾਂਗੀ ਤੂੰ ਆਪ ਵੇਖ ਲੈ ਮੈਂ ਤੱਕਿਆ ਏ ਕਈ ਵਾਰੀ ਤੇਰੇ ਵੱਲ ਮੇਰੀਆਂ ਅੱਖਾਂ ਨੀਵੀਆਂ ਹੋ ਗਈਆਂ ਨੇ ਚੰਗਾ ਤੁਸੀਂ ਦੋਵੇਂ ਯਾਰ ਆਪੋ ਚ ਨਿਬੇੜਾ ਕਰ ਲਓ ਮੈਂ ਰਾਜ਼ੀ ਆਂ ਜਿਵੇਂ ਅੱਖ ਹੋ ਗਈ ਕੈਲਾ ਉਠਖੜੋਤਾ ਪਰ ਬੁੱਲਾਂ ਤੇ ਇੱਕ ਗੱਲ ਆਈ ਹੋਈ ਸੀ ਦਲੇਰੀ ਕਰਕੇ ਮੂੰਹ ਕਾਟੀ ਦਿੱਤੀ ਪਰ ਇਨੈਤੀਏ ਕੈਲੇ ਨੇ ਤੈਨੂੰ ਦੱਸ ਹੀ ਦਿੱਤਾ ਹੋਏਗਾ ਮੈਂ 10 ਨੰਬਰੀਆ ਬਦਮਾਸ਼ ਆਂ ਫਿਰ ਮੈਂ ਥੁਖੜੋਤਾ ਨਾ ਰਿਹਾ ਗਿਆ ਮੈਂ ਬਹਿ ਗਿਆ ਦਿਲ ਮੇਰਾ ਧਕ ਧਕ ਕਰਦਾ ਤੇ ਅੱਖਾਂ ਮੇਰੀਆਂ ਇਨਾਤੀ ਦੇ ਬੁੱਲਾਂ ਤੇ ਜੁੜ ਗਈਆਂ ਕੈਲੇ ਨੇ ਮੈਨੂੰ ਨਹੀਂ ਦੱਸਿਆ ਪਰ ਆਈ ਗਈ ਮੈਨੂੰ ਬੜਾ ਕੁਝ ਦੱਸ ਗਈ ਵਿੱਚ ਵਿੱਚ ਕਈ ਕਹਿੰਦੀਆਂ ਸਨ ਤੇ ਮੈਨੂੰ ਆਪੇ ਵੀ ਦਿਸਦਾ ਤੂੰ ਮਾੜਾ ਬੰਦਾ ਨਹੀਂ ਦੂਜੇ ਦਿਨ ਕੈਲੇ ਨੇ ਬਾਹਰ ਜਾਣ ਦੀ ਤਿਆਰੀ ਕਰ ਲਈ ਇਨਾਤੀ ਨੇ ਚੂੜੀਆਂ ਲਾ ਕੇ ਉਹਨੂੰ ਦੇ ਦਿੱਤੀਆਂ ਉਹ ਆਪਣੀ ਭਾਬੀ ਦੀਆਂ ਚੁਰਾ ਲਿਆਇਆ ਸੀ ਕੈਲਾ ਮੰਨੇ ਨਾ ਪਰ ਇਨਾਤੀ ਨੇ ਦੱਸਿਆ ਸਿਰਫ ਤੇਰੀ ਖੁਸ਼ੀ ਲਈ ਕਹਿ ਲਿਆ ਮੈਂ ਪਾਈਆਂ ਸਨ ਚੂੜੀਆਂ ਆਪਣੇ ਹੱਥੀ ਮੈਨੂੰ ਪਾਉਂਦੀਆਂ ਨਹੀਂ ਮੇਰੇ ਜ਼ੋਰ ਦੇਣ ਤੇ ਕਹਿ ਲੈਨੇ ਚੂੜੀਆਂ ਲੈ ਲਈਆਂ ਗੱਜ-ਵੱਜ ਕੇ ਮੈਂ ਆਪਣਾ ਵਿਆਹ ਕੀਤਾ ਕਿਹੜਾ ਸੀ ਜਿਹੜਾ ਸ਼ਾਮਲ ਨਾ ਹੋਇਆ ਇਨੈਤੀ ਦਾ ਨਾਂ ਹਰਬੰਸ ਗੌਰ ਨਿਕਲਿਆ ਮੈਂ ਉਹਨੂੰ ਬੰਸੋ ਹੀ ਆਖਦਾ ਪੰਜਾਬ ਵਿੱਗੇ ਮੇਰੇ ਹਿੱਸੇ ਹੁੰਦੇ ਸਨ ਮੈਂ 20 ਵਿੱਗੇ ਲੈ ਕੇ ਸਭ ਦਾਵਾ ਛੱਡ ਦਿੱਤਾ ਮੇਰਾ ਭਰਾ ਖੁਸ਼ ਹੋਇਆ ਹਵੇਲੀ ਵੀ ਮੈਂ ਆਪਣੀ ਜ਼ਮੀਨ ਉੱਤੇ ਹੀ ਪਾ ਲੀ ਇਸ ਹਵੇਲੇ ਦੀ ਉਸਾਰੀ ਨੇ ਸਾਨੂੰ ਦੋਹਾਂ ਨੂੰ ਇੱਕ ਕਰ ਦਿੱਤਾ ਛੱਪੜ ਚਿੱਟਾਂ ਮੈਂ ਟੁਕੀਆਂ ਸਿਰਾਂ ਤੇ ਅਸਾਂ ਦੋਹਾਂ ਢੋਈਆਂ ਤੇ ਜਦੋਂ ਛੱਤ ਪੈ ਗਈ ਅਸੀਂ ਆਪ ਹੀ ਲਿਬਿਆ ਪੋਚਿਆ ਦਦੌਲੇ ਪਚੌਲੇ ਜਾਲੀਆਂ ਕਿੰਗਰੇ ਬੰਸੋਂ ਨੇ ਹੱਥੀ ਬਣਾਏ ਮੇਰੀ ਦੁਨੀਆ ਦਾ ਹੁਲੀਆ ਬਦਲ ਗਿਆ ਮੇਰੇ ਵੀ ਵਿੱਕੇ ਭਰਾ ਦੇ ਅੱਸੀਆਂ ਨਾਲੋਂ ਟੱਪ ਗਏ ਉਹਦੇ ਤਿੰਨ ਸੇਪੀ ਮੇਰੀ ਕੁਬੰਸੋ ਤੇ ਬੰਸੋ ਦਾ ਇੱਕ ਮੈਂ ਮੇਰੀ ਵਾਈ ਦੀਆਂ ਧੁੰਮਾਂ ਬੈ ਗਈਆਂ ਕਹਿਣ ਸਿਆੜ ਕੱਢਦਾ ਜਿਉ ਮੁੰਡੇ ਡਰੈਂਗ ਦੀ ਕਾਪੀ ਤੇ ਲਕੀਰਾ ਮਾਰਦੇ ਨੇ ਸਾਡੇ ਘਰ ਕਾਕਾ ਆਇਆ ਬੰਸੂ ਨੇ ਉਹਦਾ ਨਾਂ ਰੱਖਿਆ ਦੀਪਾ ਸਾਡੇ ਦੋਵਾਂ ਦੀਆਂ ਗੁਆਚੀਆਂ ਨੇਰੀਆਂ ਜ਼ਿੰਦਗੀਆਂ ਦਾ ਦੀਵਾ ਰੋਜ਼ ਦੀਪੇ ਨੂੰ ਛਾ ਵੇਲੇ ਮੇਰੇ ਕੋਲ ਲੈ ਆਉਂਦੀ ਕੁਛੜ ਦੀਪਾ ਹੱਥ ਗਲਾਵੇਂ ਵਾਲੀ ਲੱਸੀ ਦੀ ਬਲਟੋਹੀ ਸਿਰ ਤੇ ਪਿੜੀਆਂ ਵਾਲੇ ਪੋਣੇ 'ਚ ਵੱਧਾ ਰੋਟੀ ਦਾ ਛਿੱਕੋ ਕਦੇ ਸੱਸੀ ਪੁੰਨੂ ਨੂੰ ਐਉਂ ਮਿਲਣ ਨਹੀਂ ਆਈ ਹੋਣੀ ਨਾ ਹੀ ਨਿਰੰਜਣਲੀ ਇਹ ਵਾੜ ਵਾਏ ਤੇ ਕਪੜੇ ਮਟਕਾਏ ਹੋਣਗੇ ਜੋ ਮਿੱਟੀ ਨਾਲ ਮਿੱਟੀ ਹੋਏ ਕੇਰੂਲੀ ਬੰਸੂ ਲਟਕਦੀ ਮਟਕ ਦੀ ਚਾਹ ਵੇਲਾ ਲਿਆਉਂਦੀ ਸੀ ਛਾ ਵੇਲਾ ਮੇਰੀ ਉਡੀਕ ਸੀ ਮੇਰੀ ਮਿਹਨਤ ਦਾ ਇਨਾਮ ਸੀ ਇੱਕ ਦਿਨ ਦੂਰੋਂ ਵੇਖ ਕੇ ਮੈਂ ਬੁਲਦ ਥੰਮ ਲਏ ਕਿੰਨਾ ਚਿਰ ਮੈਂ ਆਪਣੇ ਵਲ ਆਉਂਦੀਆਂ ਮਟਕਾਂ ਨੂੰ ਵੇਂਦਾ ਰਿਆ ਕੋਲ ਆਈ ਤੇ ਕੁਛੜੋਂ ਦੀਪਾ ਫੜ ਕੇ ਮੈਂ ਚੁੰਮ ਲਿਆ ਛਿੱਕੂ ਤੇ ਬਲਟੋਈ ਭੁਇਂ ਧਰ ਕੇ ਉਹਨੇ ਵੀ ਦੀਪੇ ਨੂੰ ਉਸੇ ਤਰ੍ਹਾਂ ਚੁੰਮਿਆ ਸੀ ਦੋਵੇਂ ਹੱਸ ਪਏ ਮੱਖਣ ਦਿੱਤਾ ਦਹੀਂ ਦਿੱਤਾ ਕੁਝ ਹੋਰ ਵੀ ਦਿੱਤਾ ਇਸ ਕੁਝ ਦਾ ਮੈਨੂੰ ਕੋਖਿਆਂ ਵੀ ਬਹੁਤਾ ਪਤਾ ਨਹੀਂ ਸੀ ਲੱਗਦਾ 500 ਰੋਜ਼ ਕੁਝ ਨਾ ਕੁਝ ਆਪਣੇ ਹੀ ਢੰਗ ਦਾ ਪਕਾ ਲਿਆਉਂਦੀ ਸੀ ਮੈਂ ਖਾਂਦਾ ਰਿਹਾ ਉਦੋਂ ਬੜੀ ਨੀਝ ਨਾਲ ਮੇਰੇ ਵੱਲ ਤੱਕਦੀ ਰਹੀ 500 ਤੈਨੂੰ ਮੇਰੀ ਸੌ ਦੱਸ ਕੀ ਵਿੰਦੀ ਸੈਂ ਮੈਂ ਥਾਲੀ ਪੁੰਜੇ ਧਰ ਕੇ ਪੁੱਛਿਆ ਵਿੰਦੀ ਸਾਂ ਉਹ ਕਿਹੋ ਜੀ ਮਾਂ ਹੋਏਗੀ ਜਿਸ ਇਹੋ ਜਿਹਾ ਮਨੁੱਖ ਜਣਿਆ ਆ ਛਾਤੀਆਂ ਮੋਡੇ ਤੇ ਆ ਲੋੜੇ ਦੀ ਉਹਨਾਂ 'ਚ ਜਾਨ ਸੋ ਆਜਿਆ ਕੋਈ ਸਵਾਦ ਆਇਆ ਮੈਨੂੰ ਮੈਂ ਫੇਰ ਦੀਪੇ ਨੂੰ ਬਾਹਾਂ ਚ ਬਲੇਟ ਲਿਆ ਤੇ ਬੰਸੋ ਵੱਲ ਤੱਕ ਤੱਕ ਕੇ ਦੀਪੋ ਨੂੰ ਮੈਂ ਇੰਨਾ ਚੁੰਮਿਆ ਵੀ ਉਹ ਛਿੱਥਾ ਪੈ ਕੇ ਰੋ ਪਿਆ ਬੰਸੋ ਅਜ ਮੈਨੂੰ ਸਮਝ ਆਈਏ ਤੂੰ ਕਿਉਂ ਮੈਨੂੰ ਪਹਿਲੀ ਨਜ਼ਰੇ ਮੇਰੇ ਦਿਲ ਚ ਧਸ ਗਈ ਹੋਂ ਪਿਓ ਮੈਨੂੰ ਕਦੀ ਚੰਗਾ ਨਹੀਂ ਲੱਗਾ ਨਾ ਭਰਾ ਤੇ ਨਾ ਆਪਣਾ ਆਪ ਤਿੰਨੇ ਅਸੀਂ ਇੱਕੋ ਬੁੱਢੀ ਦੇ ਸੱਕੜੇ ਆ ਮੈਂ ਬਦਨਾਮ ਆ ਉਹ ਬਦਨਾਮ ਨਹੀਂ ਪਰ ਮੇ ਪਰ ਮਾਂ ਮੇਰੀ ਬੰਸੋ ਘਰ ਚ ਵੱਖਰੀ ਸੀ ਜਦੋਂ ਮੈਂ ਦੀਪੇ ਜੱਡਾ ਹੋਵਾਂਗਾ ਉਹ ਤੇਰੇ ਜੱਡੀ ਹੋਏਗੀ ਪਰ ਮੈਨੂੰ ਜਦੋਂ ਦੀ ਸੰਭਾਲਿਓ ਤੇਰੇ ਨਾਲੋਂ ਵੱਡੀ ਸੀ ਹੋਰ ਅਠਾਂ ਵਰਿਆਂ ਨੂੰ ਤੂੰ ਹੂ ਬਹੂ ਉਹਦੇ ਅਰਗੀ ਹੋ ਜਾਣਗੇ ਬਸ ਇੱਕ ਜਿੰਦ ਸੀ ਮੇਰੀ ਦੁਨੀਆ ਚ ਜਿਹੜੀ ਮੈਨੂੰ ਚੰਗੀ ਲੱਗੀ ਉਹਨੂੰ ਵੀ ਮੇਰਾ ਪਿਓ ਮਾਰਦਾ ਸੀ ਤੇ ਜਦੋਂ ਮਰ ਗਈ ਕੁਝ ਵੀ ਦੁਨੀਆ ਚ ਚੰਗਾ ਨਾ ਰਿਆ ਇਸ ਲਈ ਹਰ ਕਿਸੇ ਨੂੰ ਪੰਨ ਤੋੜ ਦੁਖਾ ਰੁਆ ਕੇ ਮੈਨੂੰ ਤਸੱਲੀ ਹੁੰਦੀ ਸੀ ਬੰਸੂ ਦੀਆਂ ਅੱਖਾਂ ਸਿੰਜ ਗਈਆਂ ਦੀਪੇ ਨੂੰ ਗਲ ਨਾਲ ਘੁੱਟ ਲਿਆ ਕਦੇ ਮੇਰਾ ਦੀਪਾ ਆਪਣੇ ਬਾਪੂ ਵਰਗਾ ਨਿਕਲੇ ਤੇ ਬੰਸੂ ਆਪਣੇ ਭਾਂਡੇ ਸਾਂਭਣ ਲੱਗ ਪਈ ਬੰਸੂ ਅੱਜ ਮੇਰਾ ਜੀ ਨਹੀਂ ਕਰਦਾ ਤੂੰ ਜਾਏ ਪਰ ਮੇਰੀ ਪਹਿਲੀ ਦਾ ਵੱਤਰ ਧੁੱਪ ਚੱਟਦੀ ਪਈ ਜਾਂਦੀ ਏ ਤੇ ਸੁਹਾਗਾ ਫੇਰ ਕੇ ਮੈਂ ਆਇਆ ਹੁਣੇ ਕੋਈ ਕੰਮ ਤਾੜ ਰੱਖੀ ਜਿਹੜਾ ਘਰ ਕਰੀਏ ਦੂਜੇ ਪੈਰ ਮੈਂ ਖੇਤਾਂ ਵੱੰਨੇ ਆਉਣਾ ਨਹੀਂ ਹਾਂ ਹਾਂ ਬਾਣ ਮੈਂ ਲਿਆ ਹੋਇਆ ਮੰਝਾ ਵਣਾਂਗੇ ਠੀਕ ਬੰਸੂ ਮੁੰਜ ਦੀਆਂ ਰस्सੀਆਂ ਚ ਅਸੀਂ ਆਪਣੇ ਦਿਲਾਂ ਦੀਆਂ ਪੀੜੀਆਂ ਪਾਵਾਂਗੇ ਪਰ ਜਿੱਕਰ ਮਿੱਠੇ ਸੁਪਨੇ ਉੱਤੇ ਕੋਠਾ ਢਾਹ ਪਵੇ ਆਨਗਵਾਂਡ ਮੇਰਾ ਇੱਕਾ ਇੱਕ ਪਾਗਲ ਹੋ ਗਿਆ ਉਹ ਛੁਰਾ ਖੁੱਬ ਗਿਆ ہمسਾਈ ਵੈਰੀ ਹੋ ਗਏ ਧੀ ਭੈਣ ਦਾ ਲਿਹਾਜ਼ ਨਾ ਰਿਆ ਮੇਰਾ ਘਰ ਸ਼ੋਦੇ ਮੁਸਲਮਾਨਾਂ ਦਾ ਕਿਲਾ ਬਣ ਗਿਆ ਤੁਹਾਨੂੰ ਯਾਦ ਹੋਵੇਗਾ ਇੱਕ ਮਰਾਸਨ ਕੁੜੀ ਮੈਂ ਤੁਹਾਡੀ ਕੋਠੀ ਪੁਚਾ ਕੇ ਆਇਆ ਸਾਂ ਇਹ ਕੁੜੀ ਮੇਰੇ ਭਰਾ ਨੇ ਘਰ ਪਾ ਲਈ ਸੀ ਉਹਦੇ ਕੋਲੋਂ ਮੈਂ ਖੋ ਤਾਂ ਲਈ ਪਰ ਉਹ ਭਰਾ ਸੀ ਇਸ ਲਈ ਕੁੜੀ ਤੁਹਾਡੇ ਹਵਾਲੇ ਕਰ ਆਇਆ ਮੈਨੂੰ ਯਾਦ ਹੈ ਕਿ ਸਿੰਘ ਜੀ ਤੇ ਕਿੰਨੀ ਇੱਜ਼ਤ ਤੁਹਾਡੇ ਮੇਰੇ ਦਿਲ ਚ ਵੱਧ ਗਈ ਉਦੋਂ ਜਦੋਂ ਬਹੁਤੇ ਲੋਕ ਭੂਤਨੇ ਦੱਸਣ ਲੱਗ ਪਏ ਸਨ ਮੈਂ ਆਖਿਆ ਉਹ ਦਿਨ ਵੀ ਲੰਘ ਗਏ ਸਰਦਾਰ ਜੀ ਕੰਮ ਕੁਦਰਤ ਬੰਸੋ ਤੇ ਫਸਲਾਂ ਦੇ ਵਾਲੇ ਵਿੱਚ ਕੁਝ ਸਮਾਂ ਪਾ ਕੇ ਫੁੱਲ ਵੀ ਗਏ ਮੇਰੀ ਕਿਸੇ ਪੈਲੀ ਚ ਘਾਹ ਦੀ ਤਣਨੀ ਸੀ ਦਿਸਦੀ ਸਿੱਧੇ ਸਿਆੜ ਦੀਆਂ ਢੇਮਾਂ ਕਿਸੇ ਚੌਰਸ ਮੈਦਾਨ ਚ ਚੁਣੀਆਂ ਸੋਨੇ ਦੀਆਂ ਚਿੱਲਾਂ ਟੈਕਦੀਆਂ ਸਨ ਇੱਕ ਦਿਨ ਵੇਖ ਵੇਖ ਮੈਂ ਭੁੱਲਿਆ ਨਹੀਂ ਸੀ ਸਮਾਂ ਦਾ ਕਿ ਜਵੰਦੇ ਟਾਂਗੇ ਵਾਲੇ ਦਾ ਮੁੰਡਾ ਸਾਹ ਹੌਸਾ ਹੋਇਆ ਮੇਰੇ ਕੋਲ ਆਇਆ ਚਾਚਾ ਘਰ ਚਲਛੀਤੀ ਐਸ ਵੇਲੇ ਪੁਲਸਾਈ ਹੋਈ ਤੇ ਚਾਚੀ ਨੂੰ ਉਹਨੇ ਟਰੱਕ ਤੇ ਚਾੜ ਲਿਆ ਮੇਰੇ ਸਿਰ 'ਚ ਜਿੱਕਰ ਕਿਸੇ ਡਾਂਗ ਕੱਟ ਮਾਰੀ ਸੀ ਹੋਸ਼ ਆਈ ਮੈਂ ਭੱਜਾ ਗਿਆ ਸਾਡੀ ਹਵੇਲੀ ਕੋਲ ਸਾਰਾ ਪਿੰਡ ਇਕੱਠਾ ਹੋਇਆ ਸੀ ਸਾਡੇ ਥਾਣੇ ਦੇ ਚੌਧਰੀ ਸਾਹਿਬ ਤੇ ਇੱਕ ਪਾਕਿਸਤਾਨੀ ਥਾਣੇਦਾਰ ਖੜੇ ਸਨ ਤੇ ਪਾਕਿਸਤਾਨੀ ਪੁਲਸੀਏ ਟਰੱਕ 'ਚ ਚੜੇ ਸਨ ਤੇ ਪਿਛਲੀ ਨੁਕਰੇ ਬੰਸੋਂ ਖੜੋਤੀ ਸੀ ਮੈਨੂੰ ਵੇਖ ਕੇ ਇਠਾਂ ਛਾਲ ਮਾਰਨ ਲੱਗੀ ਮੈਂ ਲਲਕਾਰ ਕੇ ਆਖਿਆ ਨਾ ਬੰਸੋਂ ਛਾਲ ਨਾ ਮਾਰੀ ਇਹਨਾਂ ਦਾ ਪਤੰਦਰ ਵੀ ਤੈਨੂੰ ਹੁਣੇ ਮੇਰੇ ਨਾਲ ਲਿਆ ਕੇ ਖਿਲਾਰੇਗਾ ਸਾਰੇ ਚੁੱਪ ਵਰਤ ਗਏ ਜਿਸ ਕਿਸੇ ਨੇ ਮੇਰੇ ਮੂੰਹ ਹਲ ਤੱਕਿਆ ਉਹ ਸਹਿਮ ਗਿਆ ਹੁਣੇ ਕੁਝ ਹੋਇਆ ਪਾਕਿਸਤਾਨੀ ਅਫਸਰ ਨੇ ਪਿਸਤੌਲ ਵਾਲ ਹੱਥ ਕੀਤਾ ਮੈਂ ਕੜ ਗਿਆ ਖਬਰਦਾਰ ਬੜਾ ਨੇੜੇ ਖੜੋਤਾ ਹੂੰ ਚੌਧਰੀ ਜੀ ਇਹਨਾਂ ਨੂੰ ਸਮਝਾ ਲਓ ਗੋਲੀ ਲੱਗੇ ਕੇਰੂ ਕੋਲੋਂ ਵੀ ਦੋ ਚੌਹ ਦੀ ਸੁਖ ਨਹੀਂ ਮੈਨੂੰ ਗੁੱਸਾਏ ਨਹੀਂ ਕਿ ਤੁਸੀਂ ਬੰਸੋ ਨੂੰ ਲੈਣ ਆਇਓ ਮੇਰਾ ਗੁੱਸਾਏ ਕਿ ਤੁਸੀਂ ਮੈਨੂੰ ਡਿਖਿਆ ਕਿਉਂ ਨਹੀਂ ਚੌਧਰੀ ਨੇ ਪਾਕਿਸਤਾਨੀ ਅਫਸਰ ਨੂੰ ਆਖਿਆ ਸ਼ੇਖ ਸਾਹਿਬ ਮੇਰੀ ਜ਼ਿੰਮੇਵਾਰੀ ਤੇ ਤੁਸੀਂ ਬੰਸੋ ਨੂੰ ਟਰੱਕ ਤੋਂ ਹੇਠਾ ਉਤਾਰ ਦਿਓ ਮੈਂ ਕੇਰੂ ਨੂੰ ਚੰਗੀ ਤਰ੍ਹਾਂ ਜਾਣਦਾ ਸਭ ਨੇ ਸੁਖ ਮਨਾਈ ਬਲਾਟਲੀ ਬੰਸੋ ਮੇਰੇ ਨਾਲ ਆਖਲੋਦੀ ਤੇ ਮੈਂ ਦੀਪੇ ਨੂੰ ਇੱਕ ਵਾਰੀ ਕੁਛੜ ਲੈ ਕੇ ਬੰਸੋ ਨੂੰ ਮੋੜ ਦਿੱਤਾ ਹੁਣ ਦੱਸੋ ਚੌਧਰੀ ਜੀ ਗੱਲ ਕੀ ਹੈ ਫਸਾਦਾਂ ਤੋਂ ਪਹਿਲਾਂ ਦੀ ਬੰਸੋ ਮੇਰੇ ਕੋਲ ਹੀ ਕਿ ਨੂੰ ਨਹੀਂ ਪਤਾ ਕਿ ਤੁਹਾਨੂੰ ਨਹੀਂ ਪਤਾ ਫਿਰ ਇਹਦੇ ਉੱਤੇ ਪਾਕਿਸਤਾਨੀ ਹੱਕ ਗੀਕਰ ਬਣਿਆ ਚੌਧਰੀ ਨੇ ਸਮਝਾਇਆ ਕਿ ਇਸ ਵੇਲੇ ਸਾਡੀ ਸਰਕਾਰ ਦਾ ਹੁਕਮ ਇਹ ਹੈ ਕਿ ਕਿਸੇ ਤਰ੍ਹਾਂ ਵੀ ਮਾਪਿਆਂ ਦੀ ਮਰਜ਼ੀੋਂ ਬਿਨਾਂ ਪਿੱਛੇ ਰਹੀ ਮੁਸਲਮਾਨੀ ਸਾਨੂੰ ਮੋੜ ਨਹੀਂ ਪਾਏਗੀ ਫਿਰ ਲੈ ਜਾਓ ਮੈਂ ਆਖਿਆ ਪਰ ਯਾਦ ਰੱਖਿਓ ਦੋਵੇਂ ਸਰਕਾਰਾਂ ਪਛੋਤਣਗੀਆਂ ਇਸ ਘੜੀ ਨੂੰ ਇੱਕ ਸਰਕਾਰ ਨੇ ਮੈਨੂੰ ਇਲਾਕੇ ਦੀ ਆਫਤ ਬਣਾ ਦਿੱਤਾ ਸੀ ਤੇ ਇਸ ਬੰਸੋ ਨੇ ਮੈਨੂੰ ਇਲਾਕੇ ਦਾ ਖਿਦਮਤਕਾਰ ਬਣਾਇਆ ਹੁਣ ਮੈਨੂੰ ਦੋ ਮੁਲਕਾਂ ਦੀ ਆਫਤ ਬਣਾ ਚੱਲਿਓ ਜਬ ਬੰਸੋ ਜਾ ਮਰ ਗਿਆ ਤੇਰਾ ਕੇਰ ਸਿੰਘ ਜਿਉ ਪਿਆ ਤੇਰਾ ਵਿੱਚ ਦਾ ਕੇਰ ਹੁਣ ਵੇਖੀਏ ਦੋਆ ਸਰਦਾ ਅੰਦਰ ਕੌਣ ਮਰਦਾ ਤੇ ਕੌਣ ਜਿੰਦਾ ਪਰ ਬੰਸੋ ਨੇ ਦੀਪੇ ਦਾ ਮੂੰਹ ਮੇਰੇ ਮੂੰਹ ਨਾਲ ਲਾਲ ਨਾਲ ਲਾ ਦਿੱਤਾ ਤੇ ਬੋਲੀ ਨਹੀਂ ਮੇਰੇ ਦੀਪੇ ਦਾ ਬਾਪੂ ਆਫਤ ਨਹੀਂ ਬਣੇਗਾ ਖਿਦਮਤਗਾਰ ਹੀ ਰਹੇਗਾ ਮੁਲਕ ਤੇ ਜਾਗੀਰਾਂ ਲੋਕ ਵੰਡਦੇ ਆਏ ਲੱਗੇ ਤੇ ਅਜ ਤੱਕ ਕੋਈ ਨਹੀਂ ਵੰਡ ਸਕਿਆ ਤੁਸੀਂ ਓਡੀਕੋ ਬੰਸੋ ਆਈ ਕਿ ਆਏ ਉਦੈ ਮੂੰਹ ਵੇਖ ਕੇ ਮੇਰਾ ਤਾਪ ਲੈ ਗਿਆ ਅੱਖਾਂ ਚ ਕਹਿ ਰੁੱਟ ਗਿਆ ਮੈਂ ਫਿਰ ਬੰਸੂ ਵਾਲੋਂ ਉਸੇ ਤਰ੍ਹਾਂ ਤੱਕਿਆ ਜਿਸ ਤਰ੍ਹਾਂ ਚੀਰਨੀਆਂ ਦਿੰਦੀ ਤੇ ਹੇਕਾਂਕੜਦੀ ਵੱਲ ਮੈਂ ਟੋਕੇ ਦੀ ਹੱਥੀ ਤੇ ਤੱਕਿਆ ਕਰਦਾ ਸੀ ਠੀਕ ਤੂੰ ਆਏਂਗੀ ਬੰਸੂ ਹਾਂ ਦੀਪੇ ਦੇ ਬਾਪੂ ਚੰਗਾ ਜਾ ਮੈਂ ਉਡੀਕਾਂਗਾ ਪਰ ਲਿਆ ਦੀਪਾ ਮੈਨੂੰ ਆਪਣੀ ਨਿਸ਼ਾਨੀ ਦੇ ਜਾ ਨਹੀਂ ਦੀਪੇ ਦੇ ਬਾਪੂ ਸਾਡੇ ਵਿਹਾਂ ਵੀ ਗਿਆਨ ਚ ਚੱਪਾ ਭੌਂਦਾ ਨਹੀਂ ਜਿਹਦੇ ਚ ਮੇਰੀ ਨਿਸ਼ਾਨੀ ਨਹੀਂ ਪਰ ਮੇਰੇ ਕੋਲ ਇਹੋ ਇੱਕ ਦੀਪਾ ਤੁਹਾਡੀ ਨਿਸ਼ਾਨੀ ਹੈ ਰੱਖ ਤੁਰ ਗਿਆ ਬਨਸੂ ਚੁਪਖੜੋ ਤੇਰੀ ਮੋੜ ਤੋਂ ਦਿਸਣੋਂ ਹਟ ਗਈ ਪਰ ਮੈਂ ਉੱਥੇ ਹੀ ਖੜੁੱਤਾ ਰਿਹਾ ਚਾਚਾ ਚਲਕਾਰ ਜਵੰਦੇ ਦੇ ਕਾਕੇ ਨੇ ਮੇਰੀ ਬਾਹ ਫੜ ਕੇ ਆਖਿਆ ਤੇ ਚਾਚੀ ਚਲੀ ਗਈ ਲੋਕ ਚਲੇ ਗਏ ਕਾਕੇ ਨੂੰ ਜਵੰਦੇ ਕੋਲੋਂ ਪੁੱਛ ਕੇ ਮੈਂ ਆਪਣੇ ਘਰ ਰੱਖ ਲਿਆ ਆਪਣੀ ਤੇ ਉਹਦੀ ਰਸਦ ਮੈਂ ਜਵੰਦੇ ਦੇ ਘਰ ਪਹੁੰਚਾ ਦਿੱਤੀ ਕਾਕਾ ਹੀ ਛਾ ਵੇਲਾ ਮੇਰਾ ਲੈ ਹੁੰਦਾ ਬਨਸੂ ਨੇ ਠੀਕ ਹੀ ਆਖਿਆ ਸੀ ਹਰ ਚੱਪੇ ਤੇ ਉਹਦੀਆਂ ਨਿਸ਼ਾਨੀਆਂ ਸਨ ਹਰ ਕਿੱਕਰ ਟਾਲੀ ਹੀਠਾਂ ਬੈ ਕੇ ਉਸ ਮੈਨੂੰ ਚਾਹ ਵੇਲਾ ਘਵਾਇਆ ਸੀ ਮੇਰੇ ਨਾਲ ਕਣਕਾਂ ਵੱਡੀਆਂ ਝੋਨਾ ਗੁੱਡਿਆ ਮਰਚਾਂ ਤੋੜੀਆਂ ਨਰਮੇ ਝੁਨੇ ਸਨ ਇੱਕ ਦੋ ਦਿਨ ਮੈਨੂੰ ਉਹਦੇ ਬਾਜੋਂ ਦੁਨੀਆ ਖਾਲੀ ਜਾਪੀ ਫਿਰ ਉਹਦੇ ਅੰਦਰ ਉਹਦੇ ਅਖੀਰਲੇ ਬੋਲ ਕੰਨੀ ਵੱਜਣੇ ਸ਼ੁਰੂ ਹੋ ਗਏ ਤੁਸੀਂ ਏ ਡੀਕੋ ਬੰਸੋ ਆਈ ਕਿ ਆਈ ਉਹ ਆਏਗੀ ਮੇਰਾ ਸਿਮਰਨ ਹੋ ਗਿਆ ਗੋਰੇ ਤੇ ਚੀਨੇ ਨਾਲ ਮੈਂ ਉਹਦੇ ਆਉਣ ਦੀਆਂ ਗੱਲਾਂ ਕਰਦਾ ਰਹਿੰਦਾ ਸਾਂ ਉਹਨਾਂ ਦੇ ਗਲ ਤੱਲੀਆਂ ਬੰਸੋ ਲਿਸ਼ਕਾਈ ਰੱਖਦੀ ਸੀ ਮਤੇ ਆਕੇ ਜੰਗਾਲੀਆਂ ਵੇਖ ਮੈਂ ਵੀ ਮਾਨਜਦਾ ਰੰਦਾ ਕਿਸੇ ਉੱਚੀ ਲੰਮੀ ਥੀਵੀ ਨੂੰ ਵੇਖ ਮੈਂ ਜੋਗ ਖੜਾ ਲੈਂਦਾ ਪਰ ਕੌਣ ਸੀ ਉਹਦੇ ਵਾਂਗ ਰੋਜ਼ ਥੋਤੇ ਕੱਪੜੇ ਪਾ ਕੇ ਛਾਵੇੜਾ ਲਿਆਉਣ ਵਾਲੀ ਨੇੜਿਓਂ ਵੇਂਦਿਆਂ ਈ ਝੋਲਾ ਉੱਡ ਜਾਂਦਾ ਚਾਰ ਮਹੀਨੇ ਬੀਤ ਗਏ ਘਟਣ ਦੀ ਥਾਂ ਆਸਵੰਦ ਵੱਧਦੀ ਗਈ ਬੂਏ ਦੇ ਹਰ ਖੜਕੇ 'ਚ ਉਹਦੇ ਆਉਣ ਦੀ ਚਿਟਕ ਹੁੰਦੀ ਹਰ ਨੱਠਾ ਆਉਂਦਾ ਉਹਦੀ ਸੋ ਲਿਆਇਆ ਜਾਪਦਾ ਹਰ ਸੁਪਨਾ ਮੈਨੂੰ ਸਵੇਰੇ ਸੜਕ ਤੇ ਜਾ ਬਿਠਾਉਂਦਾ ਤੱਕਦਾ ਰਹਿੰਦਾ ਪਰ ਹਰ ਟਾਂਗਾ ਹਰ ਰਾਹੀ ਦੂਰੋਂ ਹੀ ਦਿਸਦਾ ਡਾਕੀਏ ਕੋਲੋਂ ਮੈਂ ਉਹਦੀ ਚਿੱਠੀ ਮੰਗਦਾ ਪਰ ਕਿਤੋਂ ਵੀ ਉਹਦੀ ਬਾਤਕ ਨਾ ਆਈ ਪੈਲੀਆਂ ਮੈਂ ਸਿੱਧੀਆਂ ਵਾਈਆਂ ਗੋਰਾ ਚੀਨਾ ਮੈਂ ਤਕੜੇ ਕੀਤੇ ਹਵੇਲੀ ਮੈਂ ਲੇਪਾਲੀ ਖੁਰਲੀਆਂ ਮੈਂ ਪੱਕੀਆਂ ਕਰ ਲਈਆਂ ਗੱਡੇ ਦੀ ਜੋੜੀ ਨਵੀਂ ਪੁਆ ਲਈ ਉਹਦੇ ਲਈ ਮੰਜਾ ਢਾਕੇ ਬਿਸਤਰਾ ਕਰਨਾ ਵੀ ਸ਼ੁਰੂ ਕਰ ਦਿੱਤਾ ਵੇਖ ਕੇ ਕਾਕੇ ਨੇ ਪੁੱਛਿਆ ਚਾਚਾ ਅੱਜ ਚਾਚੀ ਨਹੀਂ ਆਉਣਾ ਇੱਕ ਰਾਤੀ ਮੈਨੂੰ ਨੀਂਦਰ ਨਾ ਆਵੇ ਡੇਢ ਪੈਰ ਰਹਿੰਦੇ ਆ ਚੰਨ ਚੜਿਆ ਮੈਂ ਜੋਗ ਹਿੱਕ ਖੇਤਾਂ 'ਚ ਜਾਵੜਿਆ ਸੂਰਜ ਉਗਦੇ ਨੂੰ 2 ਵਿੱਗੇ ਫੁੱਟ ਸੁੱਟੇ ਕਈ ਵਾਰ ਸੂਰਜ ਚੜਦਿਆਂ ਹੀ ਬੰਸੋਂ ਅੱਪੜ ਪੈਂਦੀ ਸੀ ਸੂਰਜ ਚੜਦਾ ਉਹਨੂੰ ਬੜਾ ਚੰਗਾ ਲੱਗਦਾ ਸੀ ਕਿੰਨਾ ਕਿੰਨਾ ਚਿਰ ਅਸੀਂ ਵਹਿੰਦੇ ਰਹਿੰਦੇ ਸਾਂ ਅੱਜ ਮੈਨੂੰ ਬੜੀ ਯਾਦ ਆਈ ਜੋਗ ਪਹਿਲੀ 'ਚ ਛੱਡ ਕੇ ਮੈਂ ਬੰਨੇ ਤੇ ਆ ਬੈਠਾ ਜਿੱਕਰ ਬੰਸੋਂ ਕੋਲ ਵਹਿੰਦਾ ਰਿਆ ਵਹਿੰਦਾ ਰਿਆ ਤੇ ਕਿਤੇ ਵੀ ਇਸ ਸੂਰਜ ਨੂੰ ਵਹਿੰਦੀ ਹੋਈ ਕਿ ਮੈਨੂੰ ਪਤਾ ਨਹੀਂ ਕਿਹੜੇ ਵੇਲੇ ਮੈਂ ਉਂਗਲਾਂ ਗਿਆ ਕਾਕੇ ਨੇ ਮੈਨੂੰ ਝੂਣ ਕੇ ਜਗਾਇਆ ਚਾਚਾ ਚਾਚਾ ਚਾਚੀ ਆ ਗਈ ਭਾਈਏ ਦੇ ਟਾਂਗੇ ਤੇ ਚੜ ਕੇ ਰਾਤ ਸਾਰੀ ਤੁਰਦੀ ਚਾਚੀ ਅਟਾਰੀ ਆ ਕੇ ਬੈਠੀ ਹੋਈ ਸੀ ਤੇ ਮੈਂ ਛਾਵੇਲਾ ਨਹੀਂ ਆਂਦਾ ਚਾਚੀ ਨਾਲ ਰਲ ਕੇ ਖਾਵਾਂਗੇ ਤੇ ਉਹ ਨੱਠ ਗਿਆ ਮੈਂ ਵਾਜਾ ਹੀ ਮਾਰਦਾ ਰਹਿ ਗਿਆ ਚਾਹ ਮੇਰੇ ਅੰਦਰ ਸਾਰੀ ਦੁਨੀਆ ਦਾ ਸੀ ਪਰ ਕਾਲ ਕੋਈ ਨਹੀਂ ਸੀ ਗੋਰੇ ਤੇ ਚੀਨੇ ਦੀ ਹੰਡਾਲੀ ਕਰਕੇ ਰਵਾਂ ਰਵਈ ਮੈਂ ਤੁਰ ਪਿਆ ਰਾਜ ਕਈਆਂ ਮੁਬਾਰਕਾਂ ਦਿੱਤੀਆਂ ਘਰ ਅੱਗੇ ਬੰਸੋ ਨਾਲ ਜਣੀ ਖਣੀ ਰਾਮਸੱਤ ਕਰ ਰਹੀ ਸੀ ਮੈਨੂੰ ਵੇਖ ਕੇ ਬੰਸੋ ਨੇ ਦੀਪਾ ਚੁੱਕ ਲਿਆ ਤੇ ਮੇਰੇ ਵੱਲ ਆਈ ਉਦੇ ਮੂੰਹ ਦੀ ਉਹ ਤਸਵੀਰ ਕੋਈ ਕਹਿ ਨਹੀਂ ਸਕਦਾ ਮੇਰੀਆਂ ਅੱਖਾਂ 'ਚ ਅਜੇ ਵੀ ਉਸੇ ਤਰ੍ਹਾਂ ਹੈ ਮੇਰੇ ਕੋਲ ਆ ਕੇ ਦੀਪਾ ਮੈਨੂੰ ਫੜਾ ਕੇ ਉਹ ਜੋਗ ਨੂੰ ਜਿਉਂ ਚੰਬੜੀ ਹਾਏ ਮੇਰਾ ਚੀਨਾ ਓਏ ਮੇਰਾ ਗੋਰਾ ਇੱਕ ਨੂੰ ਛੱਡੇ ਦੂਜੇ ਨੂੰ ਗਲ ਬਾਂਵਾਂ ਪਾਏ ਉਹਨਾਂ ਦੀਆਂ ਟੱਲੀਆਂ ਨੂੰ ਚੁੰਮੇ ਦੀਪੇ ਦਾ ਬਾਪੂ ਲਿਸ਼ਕਾਂਦਾ ਰਿਹਾ ਏ ਗੋਰੇ ਤੇ ਚੀਨੇ ਨੂੰ ਜੱਫੀਆਂ ਪਾਪਾ ਉਸ ਫਾਵਿਆਂ ਕਰ ਦਿੱਤਾ ਤੇ ਦੀਪੇ ਨੂੰ ਘੁੱਟ-ਘੁੱਟ ਮੈਂ ਰੋਣ ਹਾਕਾ ਬਣਾ ਦਿੱਤਾ ਪੋਸਕੜੀ ਹਵਾ ਦਾ ਇਹੋ ਜਿਹਾ ਬੁੱਲਾ ਆਇਆ ਕਿ ਲਾਲਟਨ ਬੁਝ ਗਈ ਕੇਰੂ ਉਠਿਆ ਕਿ ਫੇਰ ਬਾਲੇ ਮੈਂ ਵਰਜ ਦਿੱਤਾ ਰਹਿਣ ਦਿਓ ਕੇਰੂ ਸਿੰਘ ਜੀ ਰਾਤ ਮੁੱਕਣ ਵਾਲੀ ਏ ਤੁਸੀਂ ਜ਼ਰਾ ਤਾਂ ਲੱਕ ਲਾ ਲਵੋ ਤੇ ਮੈਂ ਤੁਹਾਡੀ ਪਿਆਰੀ ਕਹਾਣੀ ਨੂੰ ਦਿਲ ਦੀ ਪੱਟੀ ਤੇ ਉਕਰ ਲਵਾਂ ਕੇਰੂ ਨੇ ਲੱਕ ਲਾਇਆ ਕਿ ਨਾ ਪਰ ਮੇਰੀਆਂ ਅੱਖਾਂ ਲੱਗ ਗਈਆਂ ਤੇ ਜਦੋਂ ਸਵੇਰੇ ਖੁੱਲੀਆਂ ਦਿਨ ਚੰਗਾ ਚੜਿਆ ਤੇ ਘਰ ਬੰਸੋ ਦੇ ਕੰਮਾਂ ਨਾਲ ਭਰਿਆ ਪਿਆ ਸੀ ਰੋਟੀ ਸਾਡੀ ਪੱਕ ਚੁੱਕੀ ਸੀ ਅੰਦਰੀ ਬੋਕਰ ਫਿਰ ਗਈ ਸੀ ਤੇ ਬਾਹਰ ਖੁਰਲੀ ਉੱਤੇ ਗੋਰਾ ਤੇ ਚੀਨਾ ਪਚਕ ਪਚਕ ਕਰ ਰਹੇ ਤੇ ਬੰਸੋ ਗਾਂ ਹੇਠਾਂ ਬੈਠੀ ਧਾਰ ਕੱਢ ਰਹੀ ਸੀ ਧੰਨਵਾਦ ਸਮਾਪਤ